हेलो जी, सलाम आदाब नमस्ते ते सत श्री अकाल जय साईं जी दी सारयां नूं मेरे वल्लों जी। ते मैं तुहाडा अपना देव हीर ते तुसीं देख रहे हो जी मेरा यूट्यूब चैनल देव हीर व्लॉग्स। ते जे तुसीं इस चैनल ते पहली बारी आए हो तां चैनल नूं सबसक्राइब जरूर कर लिओ ते बैल आइकन नूं ऑन करना ना भुल्लिओ ताकि तुहानूं आउण वाली हर एक नवीं वीडियो दी अपडेट अपने आप मिलदी रहे। ते अज मैं तुहाडे सारयां दे नाल क्योंकि बड़ी देर तो ना मैनूं जिहड़े मेरे नाल इंस्टाग्राम दे उत्ते जुड़े होए ने बड़ी देर तो मैं उन्होंने मैसेज आ रहे सी, उन्होंने वालों ये रिक्वेस्ट आ रही सी कि भाजी तुसी दरबार बाबा मुराद शाह जी बारे, बाबा मुराद शाह जी दे इतिहास बारे, साई लाडी शाह सरकार जी दे इतिहास बारे कि किवें नकोदर दरबार दे विच बाबा मुराद शाह जी आए, किवें साई लाडी शाह जी हुणे आए, तुसी इन्हां दे इतिहास बारे जरूर एक वीडियो बनाओ। तो उस टाइम तो मैं ऐ हुंदा सी कि साईं विक्की शाह जी उन्होंने मेले के दरबार के अपनी जुबानी उन्होंने सारा इतिहास दसिया तो मेरे ख्याल सब ने सुन लिया, पर फिर भी मैं लग्या भी जे इन्ने मैसेज आ रहे हैं तो मैं कुछ जो विक्की साईं जी के मूहों मैं सुनिया उन्होंने ही मैं थोड़े लिए बाबा मुराद शाह जी दियां गल्लां, साईं लाडी शाह सरकार जी दियां गल्लां, जो भी उन्होंने इतिहास से मैं थोड़े सारे के नाल जरूर साझा करा। शुरू करते हैं जी आप। गल इदा सी शुरू कि केंद्र जेड़ा हूँ दरबार नकोदर बनया होया साईं जी उन्होंने दरबार जोड़ा बनया होया कि उस टाइम के उत्ते पुराने टाइम के उत्ते कहते सारा आले दुआले वो जंगल जंगल होंदा सी, टिब्बे होंगे सी, उत्ते कल्ली एक मसीत बनी होंगी सी, उत्ते कल्ली एक मसीत बनी होंगी सी। उस मसीत दे विच बाबा शेरे शाह जी रहिंदे हुंदे सी जिहड़े पाकिस्तान तो आए हुए सी ते काफ़ी पहुँचे हुए फकीर हुंदे सी। तां जी कहिंदे पुराने समयां दे विच कहिंदे साडे जिहड़े बजुर्ग सी उन्होंने किसी संत महापुरश की बड़ी सेवा की, उस सेवा तो खुश होकर उस महापुरखा ने कहिंदे साडे बाबिआं नूं कहा कि मांगो क्या मांगते हो, तो कहते जी साढ़े घरद्या ने यही गल कही कि बाबा जी सारा कुछ है बस रब का नाम जरूर दियो। तो कहते जी उस महापुरख ने कहा कि खुदा का नाम लेने वाले एक नहीं दो दो आएंगे आपके परिवार में। चलो जी कहते उन्होंने मूहों वचन किते, उन्होंने मूहों वचन किते ऐसे पूरे हुए कि जेड़े बाबा मुराद शाह जी ने उन्होंने असली नाम जरा उस टाइम पर सी विद्या सागर से, वह विद्या सागर से। तो कहते जी वह बॉम्बे के कोल शहर आ पूना, पूने के बिजली बोर्ड के बहुत बड़े अफसर लगे हुए सी। इधरों कहते महापुरखा ने वचन किए कि तुहाडे घर दो दो नाम लैन वाले होंगे। तो जी कहते बाबा मुराद शाह जी जिहड़े विद्या सागर से वह बॉम्बे जिथे जॉब करते जॉब के उत्ते ही उन्हां ते कृपा हुई तो उन्होंने उधरों जॉब छड़ती। एक बाबा मुराद शाह जी जिहड़े विद्या सागर से उन्हां ते कृपा हुई ते उन्होंने छोटे भरा सी नकोदर दे विच एक उन्होंने कृपा हो गई। तो बाबा मुराद शाह जी हुणे कहते तीन भरा सी, तिना दे विच दोवां ते कृपा हो गई, एक जिहड़े सब तो वड्डे सी उह सही सी। चलो जी विद्या सागर जी ते कृपा हुई तो जी उन्होंने अपनी जॉब छड्डी, जॉब छड्ड के वह पूने तो ट्रेन फड़ी, एक किताब लै ली वारिस शाह दी, कहिंदे हीर पढ़ ली फड़ ली उन्होंने जी, चलो भी हीर पढ़ते पढ़ते चलांगे जी। पूने तो जो ट्रेन फड़ के वो अपने इधर वड़े पंजाब दे विच वड़े, तो कहते जी उतों वह पैदल ही चल के आए, हीर पढ़ते पढ़ते पैदल चल के नकोदर वालों आए। जदों नकोदर वालों आए तो जिहड़े बाबा शेरे शाह जी सी उन्होंने आउंदे नूं देखिया तो वह शेरे शाह जी ने आवाज़ मारी बाबा मुराद शाह जी नूं, कहिंदे ओए विद्या सागर। तां बाबा मुराद शाह जी ने मुड़ के देखा कि मैनू बुलाया, कहिंदे विद्या सागर उरे आ, कहिंदे जी वह गए उन्होंने जाके सलाम की मत्था टेकया। तो कहिंदे बाबा शेर शाह जी विद्या सागर नूं पुछदे ने कि गल फकीर बनना, तो वह कहिंदे जी हाँ जी मैं फकीर बनना, कहिंदे चल जा अपने घरदिआं नूं मिल के आ। कहिंदे जी अपने घरदिआं नूं मिलन गए तो जिहड़े बाबा शेर शाह जी सी वह कहिंदे ऐसे फकीर सी कि वह अपने जिहड़ी वो कुली बनी हुई सी, मसीत बनी हुई सी जिथे हुण नकोदर दरबार बनिया, उत्थे एक मसीत हुंदी सी, उस मसीत च रहिंदे सी।
ਤਾਂ ਬਾਬਾ ਸ਼ੇਰੇ ਸ਼ਾਹ ਜੀ ਕੀ ਕਰਦੇ ਸੀ, ਬਾਹਰ ਆਪਣੇ ਕੋਲ ਇੱਟਾਂ ਦੀ ਰੋੜੀ ਇਕੱਠੀ ਕਰਕੇ ਰੱਖ ਲੈਂਦੇ ਸੀ ਅਤੇ ਉਹ ਐਸੇ ਬਣ ਕੇ ਰਹਿੰਦੇ ਸੀ ਕਿ ਲੋਕ ਉਹਨਾਂ ਨੂੰ ਦੇਖ ਕੇ ਕਹਿੰਦੇ ਐਂ ਸੋਚਦੇ ਹੁੰਦੇ ਸੀ ਕੋਈ ਪਾਗਲ ਆ। ਤਾਂ ਜੇ ਕੋਈ ਉਹਨਾਂ ਦੇ ਕੋਲ ਆਉਂਦਾ ਤਾਂ ਉਹ ਚੱਕ ਕੇ ਉਹਨੂੰ ਰੋੜੀ ਮਾਰਦੇ ਹੁੰਦੇ ਸੀ। ਦਿਨੇ ਦਿਨੇ ਬਾਹਰ ਹੁੰਦੇ ਸੀ ਤਾਂ ਰਾਤ ਨੂੰ ਉਹ ਆਪਣੀ ਮਸੀਹ ਦੇ ਅੰਦਰ ਚਲੇ ਜਾਂਦੇ ਸੀ। ਤਾਂ ਜੀ ਵਿੱਦਿਆ ਸਾਗਰ ਜੀ ਆਪਣੇ ਘਰਦਿਆਂ ਨੂੰ ਮਿਲ ਕੇ ਉਹਨਾਂ ਕੋਲ ਆਏ, ਉਹਨਾਂ ਕੋਲ ਆ ਕੇ ਸੇਵਾ ਕਰਨ ਲੱਗ ਗਏ ਜੀ ਉਹਨਾਂ ਦੀ। ਜਦੋਂ ਬਾਬਾ ਮੁਰਾਦ ਸ਼ਾਹ ਜੀ ਦੇ ਬ੍ਰਦਰ ਨੂੰ ਵਿੱਕੀ ਸਾਹਿਬ ਜੀ ਕਹਿੰਦੇ ਜਿਹੜੇ ਸਾਡੇ ਵੱਡੇ ਬਾਬੇ ਸੀ, ਉਹਨਾਂ ਨੂੰ ਪਤਾ ਲੱਗਿਆ ਕਿ ਭਾਈ ਮੇਰਾ ਭਰਾ ਆਹ ਕੰਮ ਕਰਨ ਲੱਗ ਗਿਆ, ਵੀ ਇੱਦਾਂ ਬਣ ਗਿਆ। ਉਹਨਾਂ ਨੇ ਕਹਿੰਦੇ ਜੀ ਉਹ ਮਸੀਹ ਦੇ ਵਿੱਚ ਜਾਣਾ, ਬਾਬਾ ਮੁਰਾਦ ਸ਼ਾਹ ਜੀ ਨੂੰ ਕੁੱਟ ਕੇ ਘਰੇ ਲਿਆਵਾਂ। ਉਹਨਾਂ ਨੇ ਕੁੱਟ ਖਾ ਕੇ ਫਿਰ ਦੁਬਾਰਾ ਬਾਬਾ ਸ਼ੇਰ ਸ਼ਾਹ ਜੀ ਦੇ ਕੋਲ ਆ ਜਾਣਾ। ਤਾਂ ਉਹਨਾਂ ਦੇ ਬ੍ਰਦਰ ਨੇ ਫਿਰ ਕੁੱਟ ਕੇ ਫਿਰ ਘਰੇ ਲੈ ਕੇ ਜਾਣਾ। ਤਾਂ ਬਾਬਾ ਮੁਰਾਦ ਸ਼ਾਹ ਜੀ ਨੇ ਕਹਿੰਦੇ ਆਪਣੇ ਬ੍ਰਦਰ ਨੂੰ ਸਮਝਾਇਆ ਕਿ ਲਾਲੇ ਨਾ ਕੁੱਟ, ਇਹ ਕੁੱਟਣ ਵਾਲਾ ਕੰਮ ਜਿਹੜਾ ਤੂੰ ਬੰਦ ਕਰ ਦੇ, ਕਿ ਇਹ ਜਿਹੜੀ ਫਕੀਰੀ ਆ ਇਹ ਧੁਰਮ ਲਿਖੀ ਆਈ ਹੋਈ ਆ, ਵੀ ਜੇ ਤੂੰ ਕੁੱਟਣ ਵਾਲਾ ਕੰਮ ਬੰਦ ਕਰ ਦੇਗਾ ਤਾਂ ਅਸੀਂ ਨਾਲ ਹੀ ਲੈ ਜਾਂਗੇ। ਤਾਂ ਕਹਿੰਦੇ ਉਹਨਾਂ ਦੇ ਭਰਾ ਜਿਹੜੇ ਕਹਿੰਦੇ ਸਾਡੇ ਬਾਬੇ ਸੀ ਪੁਰਾਣੇ ਬੜੇ ਅੜਬ ਸੁਭਾਅ ਦੇ ਸੀ, ਕਹਿੰਦੇ ਨਾ, ਕਹਿੰਦੇ ਤੈਨੂੰ ਸੁਧਾਰੂੰਗਾ ਤਾਂ ਮੈਂ ਹਟਣਾ, ਵੀ ਤੈਨੂੰ ਹਟਾਏ ਬਿਨਾਂ ਨਹੀਂ ਮੈਂ ਹਟਦਾ। ਤਾਂ ਕਹਿੰਦੇ ਬਾਬਾ ਮੁਰਾਦ ਸ਼ਾਹ ਜੀ ਨੂੰ ਕਹਿੰਦੇ ਪੱਕੀ ਗੱਲ ਆ? ਉਹ ਕਹਿੰਦੇ ਜੀ ਪੱਕੀ ਗੱਲ ਆ। ਕਹਿੰਦੇ ਤੂੰ ਨਹੀਂ ਹਟਣਾ? ਕਹਿੰਦੇ ਮੈਂ ਨਹੀਂ ਹਟਣਾ ਜਦ ਤੱਕ ਤੂੰ ਨਹੀਂ ਹਟਦਾ। ਕਹਿੰਦੇ ਚੱਲ ਚੰਗਾ ਫਿਰ, ਕਹਿੰਦੇ ਕੁੱਟ ਲਾ, ਤੈਨੂੰ ਉਦੋਂ ਪਤਾ ਲੱਗੂ ਜਦੋਂ ਤੇਰੀਆਂ ਅੱਖਾਂ ਦੇ ਸਾਹਮਣੇ ਤੇਰਾ ਪੁੱਤ ਫਕੀਰ ਹੋਊਗਾ। ਤੈਨੂੰ ਕਹਿੰਦੇ ਉਦੋਂ ਪਤਾ ਲੱਗੂ ਜਦੋਂ ਤੇਰੀਆਂ ਅੱਖਾਂ ਦੇ ਸਾਹਮਣੇ ਤੇਰਾ ਪੋਤਾ ਫਕੀਰ ਹੋਊਗਾ। ਤਾਂ ਕਹਿੰਦੇ ਜੀ ਟਾਈਮ ਲੰਘਦਾ ਗਿਆ ਲੰਘਦਾ ਗਿਆ। ਤਾਂ ਵਿੱਕੀ ਸਾਹਿਬ ਜੀ ਕਹਿੰਦੇ ਜਿਵੇਂ ਤੁਸੀਂ ਸਾਰਿਆਂ ਨੇ ਕਹਿੰਦੇ ਪੁੱਤ ਸਾਈ ਗਾਡੀ ਸ਼ਾਹ ਜੀ ਸਭ ਨੇ ਦੇਖ ਲਏ, ਅਤੇ ਪੋਤਾ ਸਾਈ ਵਿੱਕੀ ਸ਼ਾਹ ਸਰਕਾਰ ਦੀ ਉਹ ਵੀ ਆਪਾਂ ਸਭ ਨੇ ਦੇਖੇ ਨੇ, ਕਿਉਂਕਿ ਉਹਨਾਂ ਦੇ ਮੂੰਹੋਂ ਨਿਕਲੇ ਹੋਏ ਬਚਨ, ਬਾਬਾ ਮੁਰਾਦ ਸ਼ਾਹ ਜੀ ਦੇ ਮੂੰਹੋਂ ਨਿਕਲੇ ਹੋਏ ਬਚਨ ਪੂਰੇ ਤਾਂ ਹੋਣੇ ਸੀ। ਚਲੋ ਜੀ ਟਾਈਮ ਲੰਘਦਾ ਗਿਆ ਲੰਘਦਾ ਗਿਆ ਲੰਘਦਾ ਗਿਆ ਜੀ। ਬਾਬਾ ਮੁਰਾਦ ਸ਼ਾਹ ਜੀ ਹੁਣੇ ਸੇਵਾ ਕਰਦੇ ਰਹੇ ਉੱਥੇ ਆਪਣੇ ਬਾਬਾ ਸ਼ੇਰ ਸ਼ਾਹ ਜੀ ਦੀ। ਜਦੋਂ ਕਹਿੰਦੇ ਟਾਈਮ ਆਇਆ ਬਾਬਾ ਮੁਰਾਦ ਸ਼ਾਹ ਜੀ ਦੇ ਸਰੀਰ ਛੱਡਣ ਦਾ ਟਾਈਮ ਆਇਆ, ਤਾਂ ਜਿਹੜੇ ਸਾਈਂ ਵਿੱਕੀ ਸ਼ਾਹ ਸਰਕਾਰ ਜੀ ਦੇ ਡੈਡੀ ਜੀ ਸੀਗੇ, ਤਾਂ ਕਹਿੰਦੇ ਬਾਬਾ ਮੁਰਾਦ ਸ਼ਾਹ ਜੀ ਨੇ ਉਹਨਾਂ ਨੂੰ ਆਪਣਾ ਪੁੱਤ ਬਣਾਇਆ ਹੋਇਆ ਸੀ। ਤਾਂ ਜੀ ਕਹਿੰਦੇ ਜਦੋਂ ਬਾਬਾ ਮੁਰਾਦ ਸ਼ਾਹ ਜੀ ਦਾ ਟਾਈਮ ਆਇਆ ਸਰੀਰ ਛੱਡਣ ਦਾ, ਤਾਂ ਕਹਿੰਦੇ ਉਹਨਾਂ ਨੇ ਇੱਕ ਚਿੱਠੀ ਲਿਖ ਕੇ ਵਿੱਕੀ ਸਾਈਂ ਜੀ ਦੇ ਪਿਤਾ ਜੀ ਨੂੰ ਦਿੱਤੀ। ਤਾਂ ਉਸ ਚਿੱਠੀ ਵਿੱਚ ਲਿਖਿਆ ਸੀ ਕਿ ਰਾਮਦੇਵ ਮੇਲਾ ਕਰਵਾਇਆ ਕਰ, ਧਰਮ ਪਗਾਇਆ ਕਰੋ, ਵੀ ਤੁਸੀਂ ਹੁਣ ਮੇਲਾ ਕਰਵਾਉਣਾ ਹੈ ਅਤੇ ਧਰਮ ਪਗਾਉਣਾ ਆ, ਵੀ ਮੇਰੀ ਜਿਹੜੀ ਮੇਰੇ ਚੋਲਾ ਛੱਡਣ ਤੋਂ ਬਾਅਦ ਮੇਰੀ ਲਾਸ਼ ਦੇ ਹੱਕਦਾਰ ਤੁਸੀਂ ਹੋਵੋਗੇ, ਅਤੇ ਇਸ ਜਗ੍ਹਾ 'ਤੇ ਜਿਹੜੀ ਮਸੀਦ ਬਣੀ ਆ, ਜਿਹੜੀ ਮਸੀਦ ਬਣੀ ਸੀ ਜਿੱਥੇ ਬਾਬਾ ਸ਼ੇਰ ਸ਼ਾਹ ਜੀ ਰਹਿੰਦੇ ਹੁੰਦੇ ਸੀ, ਤਾਂ ਉਸ ਮਸੀਦ ਦੇ ਬਾਹਰਲੇ ਪਾਸੇ ਮੇਰੀ ਤੁਸੀਂ ਮਜ਼ਾਰ ਬਣਾ ਦਿਓ। ਇਹ ਸਾਰਾ ਉਸ ਚਿੱਠੀ ਦੇ ਵਿੱਚ ਕਹਿੰਦੇ ਲਿਖਿਆ ਹੋਇਆ ਸੀ। ਅਤੇ ਜੀ ਵਿੱਦਿਆ ਸਾਗਰ ਜੀ ਦਾ ਨਾਮ ਜਿਹੜਾ ਬਾਬਾ ਮੁਰਾਦ ਸ਼ਾਹ ਜੀ ਪਿਆ, ਬਾਬਾ ਮੁਰਾਦ ਸ਼ਾਹ ਜੀ ਦੇ ਚੋਲਾ ਛੱਡਣ ਤੋਂ ਪਹਿਲਾਂ ਬਾਬਾ ਸ਼ੇਰ ਸ਼ਾਹ ਜੀ ਨੂੰ ਉਹਨਾਂ ਦੇ ਕੋਈ ਰਿਸ਼ਤੇਦਾਰ ਉੱਥੋਂ ਲੈਣ ਵਾਸਤੇ ਆ ਗਏ, ਮਸੀਦ ਦੇ ਵਿੱਚੋਂ ਨਕੋਦਰ ਦੇ ਵਿੱਚੋਂ ਕੋਈ ਲੈਣ ਵਾਸਤੇ ਆ ਗਏ। ਤਾਂ ਜਦੋਂ ਉਹਨਾਂ ਨੇ ਜਾਣਾ ਸੀ ਤਾਂ ਉਹ ਜਾਣ ਤੋਂ ਪਹਿਲਾਂ ਬਾਬਾ ਮੁਰਾਦ ਸ਼ਾਹ ਜੀ ਨੂੰ, ਮਤਲਬ ਕਿ ਵਿੱਦਿਆ ਸਾਗਰ ਜੀ ਨੂੰ ਕਹਿ ਕੇ ਗਏ ਕਿ ਵਿੱਦਿਆ ਸਾਗਰ ਜਾ, ਕਹਿੰਦੇ ਅੱਜ ਤੋਂ ਬਾਅਦ ਤੇਰਾ ਨਾਮ ਵਿੱਦਿਆ ਸਾਗਰ ਨਹੀਂ, ਅੱਜ ਤੋਂ ਬਾਅਦ ਤੇਰਾ ਨਾਮ ਮੁਰਾਦ ਸ਼ਾਹ ਹੋਊਗਾ। ਮੁਰਾਦਾਂ ਵੰਡੇਗਾ ਤੂੰ ਲੋਕਾਂ ਨੂੰ, ਕਿ ਜਿਹੜਾ ਵੀ ਇੱਥੋਂ ਸੱਚੇ ਦਿਲੋਂ ਆ ਕੇ ਮੰਗੂਗਾ ਉਹਦੀ ਮੁਰਾਦ ਜ਼ਰੂਰ ਪੂਰੀ ਹੋਊਗੀ। ਇੱਦਾਂ ਵਿੱਦਿਆ ਸਾਗਰ ਜੀ ਦਾ ਨਾਮ ਬਾਬਾ ਮੁਰਾਦ ਸ਼ਾਹ ਜੀ ਪਿਆ, ਅਤੇ ਬਾਬਾ ਸ਼ੇਰ ਸ਼ਾਹ ਜੀ ਹੁਣੇ ਉੱਥੋਂ ਚਲੇ ਗਏ। ਅਤੇ ਜਦੋਂ ਬਾਬਾ ਮੁਰਾਦ ਸ਼ਾਹ ਜੀ ਦਾ ਆਖਰੀ ਟਾਈਮ ਆਇਆ ਤਾਂ ਉਹਨਾਂ ਨੇ ਚਿੱਠੀ ਲਿਖ ਕੇ ਵਿੱਕੀ ਸਾਹਿਬ ਜੀ ਦੇ ਪਿਤਾ ਜੀ ਨੂੰ ਦਿੱਤੀ ਕਿ ਬਈ ਆਹ ਕੁਛ ਤੁਸੀਂ ਕਰਨਾ ਆ। ਪਰ ਜਿੱਥੇ ਉਹਨਾਂ ਨੇ ਮਸੀਦ ਦੇ ਕੋਲ ਮਜ਼ਾਰ ਬਣਾਉਣ ਨੂੰ ਕਿਹਾ ਸੀ ਉੱਥੇ ਮਜ਼ਾਰ ਬਣ ਨਹੀਂ ਸੀ ਸਕਦੀ। ਬੱਕ ਬੋਰਡ ਵਾਲੇ ਆ ਗਏ ਤਾਂ ਕਹਿੰਦੇ ਜੀ ਇਹ ਜਗ੍ਹਾ ਸਾਡੀ ਆ, ਤੁਸੀਂ ਇੱਥੇ ਕੁਛ ਨਹੀਂ ਕਰ ਸਕਦੇ। ਤਾਂ ਕਹਿੰਦੇ ਜੀ ਅਸੀਂ ਕੀ ਕੀਤਾ, ਜਿਹੜੀ ਹੁਣ ਜਗ੍ਹਾ ਬਣੀ ਹੋਈ ਆ ਵਿੱਕੀ ਸਾਈਂ ਜੀ ਦਾ ਜਿਹੜਾ ਦਰਬਾਰ ਬਣਿਆ, ਉੱਥੇ ਬਾਬਾ ਮੁਰਾਦ ਸ਼ਾਹ ਜੀ ਦੀ ਮਸੀਦ ਬਣੀ ਹੋਈ ਆ, ਕਹਿੰਦੇ ਜੀ ਅਸੀਂ ਬਾਬਾ ਮੁਰਾਦ ਸ਼ਾਹ ਜੀ ਨੂੰ ਉੱਥੇ ਉਹਨਾਂ ਦੀ ਮਜ਼ਾਰ ਬਣਾਤੀ। ਉੱਥੇ ਮਜ਼ਾਰ ਬਣਾਈ ਤਾਂ ਜੀ ਕਹਿੰਦੇ ਇੱਕ ਮਾਈ ਹੁੰਦੀ ਸੀ ਬਜ਼ੁਰਗ, ਉਹਦਾ ਬੜਾ ਪਿਆਰ ਹੁੰਦਾ ਸੀ ਬਾਬਾ ਮੁਰਾਦ ਸ਼ਾਹ ਜੀ ਨਾਲ, ਅਤੇ ਕਹਿੰਦੇ ਉਸ ਮਾਈ ਦੇ ਸੁਪਨੇ ਦੇ ਵਿੱਚ ਬਾਬਾ ਮੁਰਾਦ ਸ਼ਾਹ ਜੀ ਆਏ। ਕਹਿੰਦੇ ਉਹਨੂੰ ਗਾਲਾਂ ਕੱਢਣ ਲੱਗ ਗਏ ਕਿ ਮੈਂ ਤੁਹਾਡਾ ਸਾਰਾ ਕੁਛ ਉਜਾੜ ਦੂੰ, ਕਿ ਤੁਹਾਨੂੰ ਮੈਂ ਕਿਹਾ ਸੀ ਮੇਰੀ ਮਜ਼ਾਰ ਕਿੱਥੇ ਬਣਾਉਣੀ ਹੈ ਅਤੇ ਤੁਸੀਂ ਮੇਰੀ ਮਜ਼ਾਰ ਕਿੱਥੇ ਬਣਾਈ। ਤਾਂ ਕਹਿੰਦੇ ਜੀ ਉਹ ਮਾਈ ਬਾਬਾ ਮੁਰਾਦ ਸ਼ਾਹ ਜੀ ਨੂੰ ਕਹਿੰਦੀ ਆ ਕਿ ਬੱਕ ਬੋਰਡ ਵਾਲੇ ਜੀ ਉੱਥੇ ਜਗ੍ਹਾ ਨਹੀਂ ਬਣਾਉਣ ਦਿੰਦੇ, ਇਸ ਕਰਕੇ ਅਸੀਂ ਇੱਥੇ ਬਣਾਤੀ।
ਤੇ ਤੁਸੀਂ ਦੱਸੋ ਅਸੀਂ ਕਿਵੇਂ ਬਣਾਈਏ ਉੱਥੇ। ਤਾਂ ਕਹਿੰਦੇ ਜੀ ਉਸ ਮਾਈ ਨੂੰ ਬਾਬਾ ਮਨਰਾਜ ਸ਼ਾਹ ਜੀ ਕਹਿੰਦੇ ਕਿ ਤੁਸੀਂ ਐਂ ਕਰੋ, ਜਿਹੜੇ ਤੁਹਾਡੇ ਕੋਲ ਮੇਰੇ ਕੱਪੜੇ ਪਏ ਨੇ, ਮੇਰੇ ਵਸਤਰ ਪਏ ਨੇ, ਉਹਨਾਂ ਵਸਤਰਾਂ ਨੂੰ ਇੱਕ ਕੂਜੇ ਵਿੱਚ ਪਾ ਕੇ ਉਸ ਮਸੀਤ ਦੇ ਬਾਹਰ ਜਿੱਥੇ ਮੈਂ ਕਿਹਾ ਸੀ ਜਗ੍ਹਾ ਬਣਾਉਣ ਨੂੰ, ਉੱਥੇ ਬਣਾਓ ਕਿ ਮੈਂ ਦੇਖਦਾ ਕਿਹੜੇ ਬੱਕਬੋਰਡ ਵਾਲੇ ਰੁਕਦੇ ਨੇ। ਚਲੋ ਜੀ, ਨਾਮ ਲਿਆ ਬਾਬਾ ਮਨਰਾਜ ਸ਼ਾਹ ਜੀ ਦਾ। ਕਹਿੰਦੇ ਜੀ ਅਸੀਂ ਉੱਥੇ ਉਹ ਕਰਕੇ ਉਹਨਾਂ ਦੀ ਮਜ਼ਾਰ ਬਣਾਤੀ ਅਤੇ ਕੋਈ ਬੱਕਬੋਰਡ ਵਾਲਾ ਉੱਥੇ ਨਹੀਂ ਆਇਆ। ਇੰਨੀ ਕਿਰਪਾ ਕਹਿੰਦੇ ਉਹਨਾਂ ਦੀ ਰਹੀ, ਕੋਈ ਬੱਕਬੋਰਡ ਵਾਲੇ ਆ ਕੇ ਨਹੀਂ ਕੁਛ ਰੋਕਿਆ, ਕੋਈ ਪੁੱਛਿਆ ਨਹੀਂ ਕਿ ਸਾਡੀ ਜਗ੍ਹਾ। ਚਲੋ ਜੀ, ਉਹ ਮਜ਼ਾਰ ਬਣ ਗਈ ਬਾਬਾ ਮਨਰਾਜ ਸ਼ਾਹ ਜੀ ਦੀ। ਉਸ ਤੋਂ ਬਾਅਦ ਜੀ ਕਹਿੰਦੇ ਲਾਡੀ ਸਾਈਂ ਜੀ ਹੁਣੇ ਬਹੁਤ ਛੋਟੇ ਹੁੰਦੇ ਸੀ, ਤਾਂ ਜਿਹੜੇ ਮੇਲੇ ਦੇ ਉੱਤੇ ਕਹਿੰਦੇ ਝੰਡੇ ਚੜ੍ਹਦੇ ਹੁੰਦੇ ਸੀ ਤਾਂ ਲਾਡੀ ਸਾਈਂ ਜੀ ਹੁੰਦੇ ਸੀ ਛੋਟੇ, ਤਾਂ ਉਸ ਟਾਈਮ ਦੇ ਉੱਤੇ ਝੰਡੇ ਜਿਹੜੇ ਮੇਲੇ ਦੇ ਚੜ੍ਹਦੇ ਸੀ ਤਾਂ ਵਿੱਕੀ ਸਾਈਂ ਜੀ ਦੇ ਉਹਨਾਂ ਦੇ ਜਿਹੜੇ ਪਿਤਾ ਜੀ ਸੀ ਤਾਂ ਉਹੀ ਚੜ੍ਹਾਉਂਦੇ ਹੁੰਦੇ ਸੀ। ਜਿੱਦਾਂ ਜਿੱਦਾਂ ਟਾਈਮ ਲੰਘਦਾ ਗਿਆ ਤਾਂ ਕਹਿੰਦੇ ਇੱਕ ਵਾਰੀ ਸਾਈਂ ਲਾਡੀ ਸ਼ਾਹ ਜੀ ਛੋਟੀ ਉਮਰ ਦੇ ਵਿੱਚ ਆਪਣੇ ਭੂਆ ਉਹਨਾਂ ਦੇ ਕੋਲ ਖੇਡਣ ਚਲੇ ਗਏ ਜੀ ਪਿੰਡ, ਉਹਨਾਂ ਦੇ ਨਾਲ ਬਾਕੀ ਉਹਨਾਂ ਦੇ ਭਰਾ ਸੀਗੇ ਛੋਟੇ। ਉੱਥੇ ਕਹਿੰਦੇ ਜੀ ਖੇਡਦੇ ਖੇਡਦੇ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਆਵਾਜ਼ ਬਦਲ ਗਈ। ਸਾਈਂ ਜੀ ਉਹਨਾਂ ਦੀ ਕਹਿੰਦੇ ਉੱਥੇ ਆਵਾਜ਼ ਬਦਲ ਗਈ ਤਾਂ ਉਹ ਬੱਚਿਆਂ ਨੇ ਆਪਣੀ ਮੰਮੀ ਨੂੰ ਬੁਲਾਇਆ, ਮਤਲਬ ਕਿ ਸਾਈਂ ਜੀ ਉਹਨਾਂ ਦੇ ਭੂਆ ਨੂੰ ਬੁਲਾਇਆ, ਕਿੱਦਾਂ ਕਰਕੇ ਦੇਖੋ ਲਾਡੀ ਕੀ ਕਰਦਾ। ਤਾਂ ਕਹਿੰਦੇ ਜੀ ਜਦੋਂ ਸਾਈਂ ਜੀ ਦੇ ਭੂਆ ਨੇ ਦੇਖਿਆ ਕਿ ਆਵਾਜ਼ ਬਦਲੀ ਹੋਈ ਆ, ਵੀ ਇਹ ਜਿਹੜੀ ਆਵਾਜ਼ ਆ ਇਹ ਤਾਂ ਬਾਬਾ ਮਨਰਾਜ ਸ਼ਾਹ ਜੀ ਦੀ ਆ, ਤਾਂ ਕਹਿੰਦੇ ਜੀ ਲਾਡੀ ਸਾਈਂ ਜੀ ਉਸ ਛੋਟੀ ਉਮਰ ਦੇ ਵਿੱਚ ਭੂਆ ਨੂੰ ਕਹਿੰਦੇ ਕਿ ਆਪਣੀ ਭੈਣ ਦਾ ਨਾਮ ਲੈ ਕੇ ਕਹਿੰਦੇ ਕਿ ਮੈਂ ਵਿੱਦਿਆ ਸਾਗਰ ਹਾਂ ਅਤੇ ਇਹਨੂੰ ਲਾਡੀ ਨੂੰ ਜਲਦੀ ਤੋਂ ਜਲਦੀ ਨਕੋਦਰ ਨੂੰ ਭੇਜ ਦਿਉ, ਉੱਥੇ ਜਾ ਕੇ ਇਹਨੇ ਸੇਵਾ ਕਰਨੀ। ਚਲੋ ਜੀ, ਕਹਿੰਦੇ ਉਹਨਾਂ ਨੇ ਲਾਡੀ ਸਾਈਂ ਜੀ ਉਹਨਾਂ ਨੂੰ ਬਿਠਾਇਆ ਨਕੋਦਰ ਵਾਸਤੇ, ਨਕੋਦਰ ਆ ਗਏ। ਲਾਡੀ ਸਾਈਂ ਜੀ ਕਹਿੰਦੇ ਨਕੋਦਰ ਆਉਂਦੇ ਹੀ ਉਸ ਮਸੀਤ ਦੇ ਵਿੱਚ ਵੜ ਕੇ ਆਪਣੇ ਕੱਪੜੇ ਪਾਉਣ ਲੱਗ ਪਏ ਅਤੇ ਰੌਲਾ ਪਾਉਣ ਲੱਗ ਗਏ ਕਿ ਮੇਰੇ ਪਿੰਡੇ ਦੇ ਵਿੱਚੋਂ ਅੱਗ ਨਿਕਲਦੀ ਆ, ਮੇਰੇ ਪਿੰਡੇ 'ਚ ਬਹੁਤ ਜ਼ਿਆਦਾ ਅੱਗ ਨਿਕਲਦੀ ਆ, ਕੱਪੜੇ ਕੁੱਪੜੇ ਪਾ ਲਏ ਕਹਿੰਦੀ ਉੱਥੇ ਆਪਣੇ ਉਹਨਾਂ ਨੇ। ਤਾਂ ਕਹਿੰਦੇ ਜੀ ਸਾਈਂ ਜੀ ਦੇ ਘਰਦੇ ਉਹਨਾਂ ਨੂੰ ਉੱਥੋਂ ਸੈੱਟ ਸੁੱਟ ਜਿਹਾ ਕਰਕੇ ਘਰ ਲੈ ਗਏ। ਘਰ ਜਾ ਕੇ ਕਹਿੰਦੇ ਜੀ ਕੰਮ ਹੋਰ ਜ਼ਿਆਦਾ ਵੱਧ ਗਿਆ, ਘਰ ਜਾ ਕੇ ਕੰਮ ਹੋਰ ਜ਼ਿਆਦਾ ਵੱਧ ਗਿਆ ਅਤੇ ਜਿਹੜੇ ਲਾਡੀ ਸਾਈਂ ਜੀ ਦੇ ਪਿਤਾ ਜੀ ਸੀ, ਮਤਲਬ ਕਿ ਬਾਬਾ ਮਨਰਾਜ ਸ਼ਾਹ ਜੀ ਦੇ ਜਿਹੜੇ ਉਹੀ ਭਰਾ ਸੀਗੇ ਜਿਹੜੇ ਬਾਬਾ ਮਨਰਾਜ ਸ਼ਾਹ ਜੀ ਨੂੰ ਕੁੱਟਦੇ ਸੀ, ਉਹ ਸੋਚਣ ਲੱਗ ਪਏ ਅਤੇ ਕਹਿੰਦੇ ਬਾਬਾ ਮਨਰਾਜ ਸ਼ਾਹ ਜੀ ਦੀ ਤਸਵੀਰ ਉਹਨਾਂ ਨੇ ਘਰ ਦੇ ਵਿੱਚ ਲਗਵਾਈ ਹੋਈ ਸੀ, ਕਿਉਂਕਿ ਜਿਸ ਟਾਈਮ ਇਹ ਬਾਬਾ ਮਨਰਾਜ ਸ਼ਾਹ ਜੀ ਉਹਨਾਂ ਨੂੰ ਕੁੱਟਦੇ ਹੁੰਦੇ ਸੀ ਤਾਂ ਉਸ ਟਾਈਮ ਬਾਬਾ ਮਨਰਾਜ ਸ਼ਾਹ ਜੀ ਨੇ ਕਹਿੰਦੇ ਆਪਣੀ ਤਸਵੀਰ ਉਹਨਾਂ ਕੋਲ ਇੱਕੋ ਹੀ ਤਸਵੀਰ ਹੁੰਦੀ ਸੀ, ਉਹ ਤਸਵੀਰ ਪਾਲਤੀ ਸੀ ਕਿ ਉਹ ਕਹਿੰਦੇ ਹੁੰਦੇ ਸੀ ਕਿ ਮੈਂ ਨਹੀਂ ਚਾਹੁੰਦਾ ਕਿ ਮੇਰੇ ਬਾਰੇ ਕੋਈ ਜਾਣੇ ਕਿ ਇਹ ਕੌਣ ਆ ਜਾਂ ਮੇਰੀ ਕੋਈ ਤਸਵੀਰ ਦੇਖੇ। ਤਾਂ ਜੀ ਉਹਨਾਂ ਤੋਂ ਬਾਅਦ ਕਹਿੰਦੇ ਉਹਨਾਂ ਨੇ ਉਹ ਤਸਵੀਰ ਸਹੀ ਕਰਕੇ ਫਰੇਮ ਕਰਵਾ ਕੇ ਘਰੇ ਲਗਾ ਲਈ। ਤਾਂ ਕਹਿੰਦੇ ਜਦੋਂ ਲਾਡੀ ਸਾਈਂ ਜੀ ਉਹਨੇ ਆਪਣੇ ਕੱਪੜੇ ਪਾੜਦੇ ਪਏ ਸੀ ਤਾਂ ਉਹਨਾਂ ਦੇ ਪਿਤਾ ਜੀ ਨੇ ਬਾਬਾ ਮਨਰਾਜ ਸ਼ਾਹ ਜੀ ਦੀ ਤਸਵੀਰ ਦੇ ਮੂਹਰੇ ਖੜ੍ਹ ਕੇ ਹੱਥ ਜੋੜ ਕੇ ਅਰਦਾਸ ਕੀਤੀ ਕਿ ਬਾਬਾ ਜੀ ਮੇਰਾ ਪੁੱਤ ਤੁਸੀਂ ਲੈਣਾ ਲੈ ਲਓ, ਪਰ ਇੱਦਾਂ ਇਹਨੂੰ ਤੰਗ ਨਾ ਕਰੋ। ਤਾਂ ਕਹਿੰਦੇ ਤਸਵੀਰ ਦੇ ਵਿੱਚੋਂ ਆਵਾਜ਼ ਆਈ ਕਿ ਕਿਉਂ ਹੁਣ ਦੇਖ ਲਿਆ ਜਾਂ ਕੁਛ ਹੋਰ ਵੀ ਦੇਖਣਾ। ਤਾਂ ਕਹਿੰਦੇ ਜੀ ਮੈਂ ਹੱਥ ਜੋੜੇ ਉਹਨਾਂ ਨੇ ਵੀ ਮੈਂ ਦੇਖ ਲਿਆ। ਉਸ ਤੋਂ ਬਾਅਦ ਕਹਿੰਦੇ ਜੀ ਲਾਡੀ ਸਾਈਂ ਜੀ ਹੁਣੇ ਲੱਭਣ ਲੱਗ ਪਏ ਆਪਣਾ ਗੁਰੂ, ਕਿਉਂਕਿ ਜਿੰਨੀ ਮਰਜ਼ੀ ਕਹਿੰਦੇ ਫਕੀਰੀ ਹੋਵੇ ਗੁਰੂ ਬਿਨਾਂ ਗੱਤ ਨਹੀਂ, ਕਿ ਗੁਰੂ ਦੱਸ ਸਕਦਾ ਕਿ ਤੁਹਾਡੇ 'ਚ ਜਿੰਨੀ ਪਾਵਰ ਆ ਉਹਨੂੰ ਕਿਵੇਂ ਇਸਤੇਮਾਲ ਕਰਨਾ। ਕਹਿੰਦੇ ਜੀ ਲਾਡੀ ਸਾਈਂ ਜੀ ਹੁਣੇ ਘੁੰਮਦੇ ਰਹੇ, ਗੁਰੂ ਲੱਭਦੇ ਲੱਭਦੇ ਕਦੇ ਇੱਧਰ ਗਏ ਕਦੇ ਉੱਧਰ ਗਏ ਕਦੇ ਉੱਧਰ ਗਏ ਕਦੇ ਉੱਧਰ ਗਏ, ਘੁੰਮਦੇ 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 ਐਂਡ 'ਤੇ ਕਿੱਥੇ ਪਹੁੰਚੇ ਸਾਈਂ ਜੀ ਹੁਣੇ? ਦਰਬਾਰ ਦੇ ਪਿਛਲੇ ਪਾਸੇ ਦਰਬਾਰ ਬਣਿਆ ਬਾਪੂ ਬ੍ਰਹਮ ਜੋਗੀ ਜੀ ਦਾ, ਬਾਪੂ ਜੀ ਮਹਾਰਾਜ ਦਾ। ਕਹਿੰਦੇ ਲਾਡੀ ਸਾਈਂ ਜੀ ਹੁਣੇ ਉਹਨਾਂ ਦੇ ਚਰਨਾਂ ਦੇ ਵਿੱਚ ਪਹੁੰਚ ਗਏ। ਬਾਪੂ ਜੀ ਕਹਿੰਦੇ ਅੰਦਰ ਬੈਠੇ ਨੇ, ਉਹ ਇੱਕ ਲੇਡੀ ਰੂਪ ਦੇ ਵਿੱਚ ਹੁੰਦੇ ਸੀ ਬਾਪੂ ਜੀ ਮਹਾਰਾਜ। ਕਹਿੰਦੇ ਜੀ ਉਹ ਅੰਦਰ ਬੈਠੇ ਨੇ ਤਾਂ ਲਾਡੀ ਸਾਈਂ ਜੀ ਜਾ ਕੇ ਉਹਨਾਂ ਦੇ ਦਰਬਾਰ ਦੇ ਬਾਅਦ ਜਿੱਥੇ ਜੁੱਤੀਆਂ ਪਈਆਂ ਹੁੰਦੀਆਂ ਸੀ ਜੁੱਤੀਆਂ ਦੇ ਢੇਰ ਦੇ ਕੋਲ ਜਾ ਕੇ ਬੈਠ ਗਏ। ਢੇਰ ਦੇ ਕੋਲ ਜਾ ਕੇ ਬੈਠ ਗਏ ਤਾਂ ਜੀ ਕਹਿੰਦੇ ਬਾਪੂ ਜੀ ਨੇ ਆਵਾਜ਼ ਮਾਰੀ, ਓਏ ਲਾਡੀ ਉੜਿਆ। ਕਹਿੰਦੇ ਸਾਈਂ ਜੀ ਕੋਲ ਜਾ ਕੇ ਕਹਿੰਦੇ ਹਾਂ ਓਏ ਮਨਰਾਜ ਸ਼ਾਹ ਬਣਨਾ? ਸਾਈਂ ਜੀ ਕਹਿੰਦੇ ਹਾਂਜੀ। ਕਹਿੰਦੇ ਕੋਈ ਨਾ ਤੈਨੂੰ ਅਸੀਂ ਮਨਰਾਜ ਸ਼ਾਹ ਬਣਾ ਕੇ ਭੇਜਾਂਗੇ। ਚਲੋ ਜੀ, ਕਹਿੰਦੇ ਸਾਈਂ ਜੀ ਸੀ ਅਤੇ ਬਾਪੂ ਜੀ ਮਹਾਰਾਜ ਦਾ ਇੱਕ ਰਿਸ਼ਤੇਦਾਰ ਹੁੰਦਾ ਸੀ, ਕਹਿੰਦੇ ਉਹ ਵੀ ਉੱਥੇ ਸੀ ਲਾਡੀ ਸਾਈਂ ਜੀ ਅਤੇ ਕਹਿੰਦੇ ਬਾਪੂ ਜੀ ਮਹਾਰਾਜ ਦਾ ਰਿਸ਼ਤੇਦਾਰ ਜਿਹੜਾ ਮੋਹਨ ਹੁੰਦਾ ਸੀ ਇੱਕ, ਉਹ ਦੋਨੇ ਜਾਣੇ ਕਹਿੰਦੇ ਬਾਪੂ ਜੀ ਮਹਾਰਾਜ ਦੇ ਚੇਲੇ ਪੈ ਗਏ। ਚੱਲਦਾ ਰਿਹਾ, ਅਜਮਾਉਣ ਦਾ ਟਾਈਮ ਆ ਗਿਆ, ਜਿਵੇਂ ਕਹਿ ਲਓ ਪੇਪਰ ਚੱਲਦੇ ਨੇ। ਬਾਪੂ ਜੀ ਮਹਾਰਾਜ ਨੇ ਉਹਨਾਂ ਦੇ ਦੋ ਤਿੰਨ ਪੇਪਰ ਲਏ। ਪਹਿਲਾ ਪੇਪਰ ਸੀ ਜੀ ਕਹਿੰਦੇ ਬਾਪੂ ਜੀ ਮਹਾਰਾਜ ਨੂੰ ਉਹਨਾਂ ਦੇ ਘਰ ਦੇ ਵਿਆਹ ਵਾਸਤੇ ਕਹਿੰਦੇ ਹੁੰਦੇ ਸੀ। ਤਾਂ ਜੀ ਬਾਪੂ ਜੀ ਮਹਾਰਾਜ ਨੇ ਕਹਿੰਦੇ ਆਪਣੇ ਪਿੰਡ ਨੂੰ ਅੱਗ ਲਾ ਲਈ ਸੀ, ਸਾੜ ਲਿਆ ਸੀ, ਤਾਂ ਉਹਨਾਂ ਦੇ ਜਿਹੜੀ ਇੱਥੋਂ ਸਕਿਨ ਸੀ ਖਰਾਬ ਹੋਈ ਹੁੰਦੀ ਸੀ,
ਉਹ ਦਵਾਈ ਲਾਉਂਦੇ ਹੁੰਦੇ ਸੀ ਇੱਥੇ। ਇੱਕ ਦਿਨ ਕਹਿੰਦੇ ਬੈਠੇ ਦਵਾਈ ਲਾ ਰਹੇ ਸੀ ਆਪਣੀਆਂ ਬਾਹਾਂ 'ਤੇ, ਦਵਾਈ ਲਾ ਲਈ। ਦਵਾਈ ਲਾਉਣ ਤੋਂ ਬਾਅਦ ਕਹਿੰਦੇ ਜੀ ਉਹਨਾਂ ਨੇ ਆਵਾਜ਼ ਮਾਰੀ ਪਹਿਲਾਂ ਮੋਹਨ ਨੂੰ, ਕਹਿੰਦੇ ਓਏ ਉਰਿਆ ਕੌਣ ਆ ਤੂੰ? ਕਹਿੰਦੇ ਜੀ ਉਹ ਕਹਿੰਦਾ ਜੀ ਮੈਂ ਤੁਹਾਡਾ ਬੱਚਾ ਆ। ਕਹਿੰਦੇ ਅੱਛਾ, ਕਹਿੰਦੇ ਇਹਨੂੰ ਚੱਟ ਫਿਰ। ਕਹਿੰਦੇ ਜੀ ਮੈਂ ਮਰ ਜੂੰਗਾ ਜੀ ਮੈਂ ਚੱਟਿਆ। ਕਹਿੰਦੇ ਅੱਛਾ ਜਾ ਫਿਰ। ਕਹਿੰਦੇ ਲਾਡੀ ਨੂੰ ਆਵਾਜ਼ ਮਾਰੀ, ਲਾਡੀ ਉਰਿਆ? ਕਹਿੰਦੇ ਹਾਂਜੀ ਕੌਣ ਆ ਤੂੰ? ਕਹਿੰਦੀ ਮੈਂ ਤੁਹਾਡੇ ਦਰਬਾਰ ਦਾ ਦਰਵੇਸ਼ ਹਾਂ ਜੀ। ਚੱਲ ਕਹਿੰਦੇ ਜੇ ਤੂੰ ਦਰਵੇਸ਼ ਆ ਚੱਟ ਫਿਰ ਇਹਨੂੰ। ਕਹਿੰਦੇ ਜੀ ਅਸੀਂ ਚੜ੍ਹਦੇ ਸੀ ਸਾਂਝੀ ਹੁਣੇ। ਕਹਿੰਦੇ ਮੈਂ ਚੜ੍ਹਦਾ ਸੀ, ਲੋਕ ਸੋਚਦੇ ਹੁੰਦੇ ਸੀ ਕਿ ਉਹ ਦਵਾਈ ਚੜ੍ਹਦਾ ਪਿਆ, ਪਰ ਕਹਿੰਦੇ ਸਾਨੂੰ ਐਂ ਲੱਗਦਾ ਹੁੰਦਾ ਸੀ ਮੈਂ ਕੋਈ ਆਈਸਕ੍ਰੀਮ ਖਾ ਰਿਹਾ। ਠੀਕ ਆ ਜੀ, ਇਹ ਪੇਪਰ ਹੋਇਆ। ਕੁਛ ਟਾਈਮ ਪਾ ਕੇ ਦੂਜਾ ਪੇਪਰ ਹੋਇਆ, ਥੱਲੇ ਤਪਦੇ ਰੋਡ ਦੇ ਉੱਤੇ ਤਪਦੇ ਵਿਹੜੇ ਦੇ ਵਿੱਚ ਕਹਿੰਦੇ ਰੇਤਾ ਵਿਛਾਇਆ, ਰੇਤਾ ਪੂਰਾ ਤਪਦਾ ਪਿਆ, ਇੱਕ ਪੌੜੀ ਲਾ ਤੀ ਉੱਪਰ ਛੱਤ ਨੂੰ। ਤਾਂ ਬਾਪੂ ਜੀ ਮਹਾਰਾਜ ਮੋਹਣ ਨੂੰ ਆਵਾਜ਼ ਮਾਰਦੇ ਨੇ ਉਹ ਮੋਹਣ ਪੌੜੀ ਚੜ੍ਹ, ਪਰ ਚੜ੍ਹਨੀ ਪੁੱਠੀ ਆ। ਮੋਹਣ ਕਹਿੰਦਾ ਜੀ ਮੈਂ ਮੇਤੋਂ ਨਹੀਂ ਚੜ੍ਹੀ ਜਾਣੀ ਜੀ, ਮੈਂ ਤਾਂ ਡਿੱਗ ਜਾਣਾ। ਚੱਲ ਕਹਿੰਦੇ ਉਹ ਲਾਡੀ, ਹਾਂਜੀ ਮਹਾਰਾਜ, ਪੌੜੀ ਚੜ੍ਹ, ਚੜ੍ਹਨੀ ਪੁੱਠੀ ਆ। ਠੀਕ ਹੈ ਜੀ, ਜੇ ਤੁਹਾਡੀ ਕਿਰਪਾ ਰਹੀ ਤਾਂ ਮੈਂ ਜ਼ਰੂਰ ਚੜ੍ਹੂੰਗਾ। ਚਲੋ ਜੀ, ਨਾਮ ਲੈ ਕੇ ਪੌੜੀ ਚੜ੍ਹੇ। ਚਲੋ ਆਖਰੀ ਡੰਡੀ 'ਤੇ ਪਹੁੰਚੇ, ਥੱਲੋ ਜੀ ਉਹਨਾਂ ਨੇ ਪੈਰ ਮਾਰ ਕੇ ਪੌੜੀ ਹਿਲਾਤੀ, ਉੱਪਰੋਂ ਸਿੱਧਾ ਰੇਤੇ 'ਤੇ ਥੱਲੇ। ਰੇਤੇ 'ਤੇ ਕਹਿੰਦੇ ਜਦੋਂ ਸਾਈਂ ਜੀ ਡਿੱਗੇ, ਤਾਂ ਸਾਈਂ ਜੀ ਕਹਿੰਦੇ ਜਦੋਂ ਉੱਪਰੋਂ ਥੱਲੇ ਡਿੱਗੇ ਨੇ, ਲੋਕ ਸੋਚਦੇ ਸੀ ਕਿ ਇਹ ਗਰਮ ਗਰਮ ਰੇਤੇ 'ਤੇ ਆ ਕੇ ਡਿੱਗ ਪਏ, ਪਰ ਕਹਿੰਦੇ ਸਾਨੂੰ ਲੱਗਦਾ ਹੁੰਦਾ ਸੀ ਕਿ ਅਸੀਂ ਠੰਡੇ ਠੰਡੇ ਘਾਹ ਦੇ ਉੱਤੇ ਪਏ ਹਾਂ। ਠੀਕ ਹੈ ਜੀ, ਉਸ ਤੋਂ ਬਾਅਦ ਟਾਈਮ ਲੰਘਦਾ ਗਿਆ, ਲੰਘਦਾ ਗਿਆ, ਲੰਘਦਾ ਗਿਆ। ਸਾਈਂ ਜੀ ਹੁਣੇ ਕਹਿੰਦੇ ਜਵਾਨੀ ਦੇ ਵਿੱਚ ਆਉਂਦੇ ਗਏ। ਫਿਰ ਅੱਗੇ ਜਾ ਕੇ ਪੇਪਰ ਹੋਇਆ, ਜਿਹਨੂੰ ਆਪਾਂ ਕਹਿ ਲਈਏ ਫਾਈਨਲ ਐਗਜ਼ਾਮ ਹੋਇਆ। ਕਹਿੰਦੇ ਬਾਪੂ ਜੀ ਮਹਾਰਾਜ ਨੇ ਉਹਨਾਂ ਨੂੰ ਕਿਹਾ, ਪਹਿਲਾਂ ਤਾਂ ਉਹਨਾਂ ਨੇ ਮੋਹਣ ਨੂੰ ਪੁੱਛਿਆ ਕਿ ਮੋਹਣ ਸਵਾ ਸਾਲ ਭੋਰੇ ਦੇ ਵਿੱਚ ਬੈਠੇਗਾ? ਤਾਂ ਕਹਿੰਦਾ ਜੀ ਮੇਤੋਂ ਨਹੀਂ ਬੈਠਣਾ। ਤਾਂ ਕਹਿੰਦੇ ਜੀ ਬਾਪੂ ਜੀ ਨੇ ਪੁੱਛਿਆ ਉਹ ਲਾਡੀ ਭੋਰੇ 'ਚ ਬੈਠੇਗਾ ਸਵਾ ਸਾਲ? ਤਾਂ ਸਾਈਂ ਜੀ ਕਹਿੰਦੇ ਹਾਂਜੀ ਬੈਠੂੰਗਾ ਜੀ। ਤਾਂ ਕਹਿੰਦੇ ਬਾਪੂ ਜੀ ਮਹਾਰਾਜ ਨੇ ਭੋਰਾ ਪਟਾਇਆ, ਭੋਰੇ ਦੇ ਬਿਲਕੁਲ ਲਾਸਟ ਦੇ ਥੱਲੇ ਸਾਈਂ ਜੀ ਨੂੰ ਬਿਠਾਇਆ, ਵਿੱਚ ਭੰਗੂੜਾ ਲਾ ਕੇ ਕਹਿੰਦੇ ਆਪ ਬਹਿ ਗਏ, ਉੱਪਰੋਂ ਬੰਦ ਕਰ ਲਿਆ। ਸਵਾ ਸਾਲ ਬਾਅਦ ਕਹਿੰਦੇ ਮੇਲੇ ਨੂੰ ਨਿਕਲੇ ਬਾਹਰ। ਤਾਂ ਜਦੋਂ ਬਾਹਰ ਨਿਕਲੇ ਤਾਂ ਕਹਿੰਦੇ ਬਾਪੂ ਜੀ ਮਹਾਰਾਜ ਨੇ ਆਵਾਜ਼ ਮਾਰੀ ਉਹ ਲਾਡੀ ਉਰਿਆ? ਕਹਿੰਦੇ ਜੀ ਸਾਈਂ ਜੀ ਕੋਲ ਗਏ। ਤਾਂ ਕਹਿੰਦੇ ਜੀ ਬਾਪੂ ਜੀ ਮਹਾਰਾਜ ਨੇ ਲਾਡੀ ਸਾਈਂ ਦੇ ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹਤੇ, ਘੁੰਗਰੂ ਬੰਨ੍ਹਤੇ। ਅਤੇ ਲਾਡੀ ਸਾਈਂ ਨੂੰ ਕਹਿੰਦੇ ਜਾ ਓਏ ਲਾਡੀ, ਅੱਜ ਤੋਂ ਬਾਅਦ ਕਹਿੰਦੇ ਤੈਨੂੰ ਦੁਨੀਆ ਲਾਡੀ ਸਾਈਂ ਦੇ ਨਾਮ ਨਾਲ ਪਛਾਣੂਗੀ। ਤਾਂ ਜੀ ਉਹਨਾਂ ਨੇ ਆਸ਼ੀਰਵਾਦ ਦਿੱਤਾ ਅਤੇ ਸਾਈਂ ਜੀ ਨੂੰ ਡੇਰੇ ਵੱਲ ਤੋਰਤਾ। ਅਤੇ ਇਹ ਬਾਪੂ ਜੀ ਮਹਾਰਾਜ ਦੀ ਕਿਰਪਾ ਹੀ ਆ ਜਿਹੜਾ ਅੱਜ ਆਪਾਂ ਦਰਬਾਰ ਦੇਖ ਰਹੇ ਹਾਂ ਜਾਂ ਸਾਈਂ ਜੀ ਦੇ ਆਪਾਂ ਆਸ਼ਕਾਂ, ਇਹ ਉਹਨਾਂ ਦੀ ਕਿਰਪਾ ਦੇ ਕਰਕੇ ਹੀ ਆ ਵੀ ਸਾਈਂ ਜੀ ਉਸ ਤੋਂ ਬਾਅਦ ਸਾਈਂ ਜੀ ਨੇ ਆਪਣੀ ਇਬਾਦਤ ਦੇ ਨਾਲ, ਆਪਣੇ ਇਸ਼ਕ ਦੇ ਨਾਲ, ਆਪਣੀ ਬੰਦਗੀ ਦੇ ਨਾਲ ਜਿੰਨਾ ਨਾਮ ਬਣਾਇਆ, ਜਿੰਨਾ ਦਰਬਾਰ ਬਣਾਇਆ, ਜਿੰਨੇ ਲੋਕਾਂ ਦਾ ਭਲਾ ਕੀਤਾ, ਇਹ ਸਾਰਾ ਉਹਨਾਂ ਦੀ ਕਿਰਪਾ ਦੇ ਨਾਲ ਆ। ਅਤੇ ਇਹ ਸੀ ਜੀ ਜਿੰਨਾ ਕੁ ਮੈਂ ਸਾਈਂ ਵਿੱਕੀ ਸ਼ਾਹ ਜੀ ਦੇ ਜਵਾਨੀ ਸੁਣਿਆ, ਮੈਂ ਬਾਬਾ ਮਹਾਰਾਜ ਸ਼ਾਹ ਜੀ ਦੇ ਬਾਰੇ, ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਬਾਰੇ, ਬਾਬਾ ਸ਼ੇਰੇ ਸ਼ਾਹ ਜੀ ਦੇ ਬਾਰੇ, ਬਾਪੂ ਬ੍ਰਹਮਦਾਸ ਜੀ ਯੋਗੀ ਦੇ ਬਾਰੇ। ਸੋ ਜੀ ਜੇ ਤੁਹਾਨੂੰ ਇਹ ਸਭ ਚੰਗਾ ਲੱਗਿਆ ਹੋਵੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਅਤੇ ਆਪਣਾ ਕਿਸੇ ਨੇ ਕੋਈ ਕਿੱਸਾ ਸ਼ੇਅਰ ਕਰਨਾ ਹੋਵੇ ਤਾਂ ਇੰਸਟਾਗ੍ਰਾਮ ਦੇ ਉੱਤੇ ਮੇਰੇ ਨਾਲ ਤੁਸੀਂ ਸ਼ੇਅਰ ਕਰ ਸਕਦੇ ਹੋ ਜੀ। ਜੈ ਸਾਈਂ ਜੀ ਦੀ।